ਅਸੀਂ ਇੱਕ ਸੜਕਾਂ ਤੇ ਜਿਹੜੇ ਐਕਸੀਡੈਂਟ ਹੁੰਦੇ ਨੇ, ਮੈਂ ਜਦੋਂ ਐਮ ਪੀ ਸੀ ਮੈਂ ਉਦੋਂ ਕਢਾ ਕੇ ਉੱਥੋਂ ਡਾਟਾ ਬੋਲਿਆ ਸੀ ਪਾਰਲੀਮੈਂਟ 'ਚ, ਪੰਜਾਬ ਦੇ ਵਿੱਚ ਪੂਰੇ ਦੇਸ਼ 'ਚੋਂ ਸਭ ਤੋਂ ਵੱਧ ਮੌਤਾਂ ਹੁੰਦੀਆਂ ਨੇ ਜੀ, 14 ਮੌਤਾਂ ਇੱਕ ਦਿਨ 'ਚ, 14 ਮੌਤਾਂ ਇੱਕ ਦਿਨ 'ਚ, ਜ਼ਖਮੀ ਤਾਂ ਸੈਂਕੜਿਆਂ 'ਚ ਹੋ ਜਾਂਦੇ ਨੇ, ਅਤੇ ਜੇ ਇਹਨੂੰ ਆਪਾਂ 14 ਨੂੰ ਇੱਕ ਸਾਲ ਤੱਕ ਲੈ ਜਾਈਏ 54-5500 ਬਣ ਜਾਂਦੇ ਜੀ, 5500 ਬੰਦੇ ਇੱਦਾਂ ਹੀ ਮਾਰੇ ਜਾਂਦੇ ਆ ਰੋਡ ਐਕਸੀਡੈਂਟ ਦੇ ਵਿੱਚ। ਆਪਾਂ ਕਿਸਮਤ ਕਹਿ ਦਿੰਦੇ, ਕਿਸਮਤ ਇਹ ਸੀ ਨਹੀਂ, ਜੇ ਆਪਾਂ ਸੜਕਾਂ ਦੇ ਜਿਹੜੇ ਖਤਰਨਾਕ ਮੋੜ ਨੇ ਜਾਂ ਪੁਆਇੰਟ ਨੇ ਉਹ ਠੀਕ ਕਰ ਲਈਏ, ਅਤੇ ਨਾਲ ਇੱਕ ਪੁਲਿਸ ਜਿਹੜੀ ਹੈ ਇਕੱਲੇ ਸੜਕਾਂ ਦੇ ਸੁਰੱਖਿਆ ਵਾਸਤੇ ਇੱਕ ਬਣੇ, ਉਹਦਾ ਨਾਮ ਵੀ ਅਸੀਂ ਸੜਕ ਸੁਰੱਖਿਆ ਫੋਰਸ ਰੱਖਾਂਗੇ, ਸੜਕ ਸੁਰੱਖਿਆ ਫੋਰਸ ਬਣਾਵਾਂਗੇ ਇੱਕ ਨਵੀਂ, ਔਰ ਨਵੀਆਂ ਗੱਡੀਆਂ ਲੈ ਕੇ ਦੇਵਾਂਗੇ ਉਹਨਾਂ ਨੂੰ। ਉਹਨਾਂ ਦਾ ਕੰਮ ਸਿਰਫ ਸੜਕ ਤੇ ਕੋਈ ਰੈਸ ਡਰਾਈਵਿੰਗ ਕਰ ਰਿਹਾ ਉਹਨੂੰ ਚਲਾਨ ਕਰਨਾ, ਕੋਈ ਟਰੱਕ ਖੜਾ ਖਰਾਬ ਹੋਇਆ ਉਹਨੂੰ ਸਾਈਡ ਤੇ ਕਰਨਾ, ਉਹਨਾਂ ਨੂੰ ਅਸੀਂ ਵੱਡੀਆਂ ਵੱਡੀਆਂ ਕਰੇਨਾਂ ਦੇ ਦਾਂਗੇ ਕਿ ਭਾਈ ਸੜਕ ਕਲੀਅਰ ਹੋਣੀ ਚਾਹੀਦੀ ਹੈ, ਉਹਨਾਂ ਨੂੰ ਉਹਨਾਂ ਦੀਆਂ ਗੱਡੀਆਂ ਦਾ ਰੰਗ ਅਲੱਗ ਹੋਊਗਾ। ਅਮਰੀਕਾ ਕੈਨੇਡਾ ਦੇ ਵੀ ਜਿਵੇਂ ਉਹ ਜਾਂਦੇ ਨੇ ਇੱਕੋ ਹੀ ਹੁੰਦਾ ਉਹ ਪੁਲਿਸ ਵਾਲਾ, ਪਰ ਜਿਹੜੇ ਆਲੇ ਦੁਆਲੇ ਜਿੰਨੇ ਵੀ ਸੜਕ ਤੇ ਗੱਡੀਆਂ ਜਾ ਰਹੀਆਂ ਹੁੰਦੀਆਂ ਸਾਰੀਆਂ ਧਿਆਨ ਨਾਲ ਚੱਲਣ ਲੱਗ ਜਾਂਦੀਆਂ ਨੇ ਕਿ ਉਹ ਜਾ ਰਿਹਾ। ਸੋ ਇਸੇ ਤਰ੍ਹਾਂ ਅਸੀਂ ਇੱਥੇ SSF ਸੜਕ ਸੁਰੱਖਿਆ ਫੋਰਸ ਤੈਨਾਤ ਕਰਾਂਗੇ, ਉਹਦੇ ਨਾਲ ਥਾਣਿਆਂ ਵਾਲੀ ਜਿਹੜੀ ਸਾਡੀ ਫੋਰਸ ਆ ਉਹਦੇ ਤੋਂ ਬਹੁਤ ਜ਼ਿਆਦਾ ਬਰਡਨ ਘੱਟ ਜਾਊਗਾ ਕਿ ਉਹ ਉਹਨਾਂ ਲਈ ਉੱਥੇ ਥਾਣੇ 'ਚ ਵੀ ਡਿਊਟੀ ਕਰਨ ਦਾ ਸਮਾਂ ਵਧੂਗਾ ਅਤੇ ਘਰ ਪਰਿਵਾਰ 'ਚ ਵੀ ਵੱਧ ਸਮਾਂ ਮਿਲ ਜੂਗਾ।